बेटे मेरे ने कोई हमला नहीं किया, अं तीन जनानियां घर च ही ठीक है। ये बाहरों शराब पी के आया इन्हों का मुंडा, शराब पी के आके साढ़े हथी पै गया ठीक है। तो वह मेरी जेठानी को कह लगा कि तू जादूगरनी है, तू जादू करके आई है तो सू बसन दे, हाथ जोड़ के कहना सू बसन दे। तो इन्नी गल कह के तो वे हथी पैन डह पे, तो मैं अंदरों निकल के आई हाँ भी पता नहीं की हो गया वा ठीक है। उन्हें मैनू भी इतने चुके मारा तो मेरे वट के चपेड़ मारे, मेरा कान का पर्दा पाट गया, मेरे इतने भी अजे निशान है गए ठीक है। उस तो बाद मेरी बेटी ने बहर रौला पा के सारा सद्या वा, मेरे बेटे ने किसी कुछ नहीं कहा, मेरा बेटा घर च नहीं ही मुड़के बहर जो गए है, बाहर जो बोलन लगा तो घर दू खिंचन लगे तो वह रोड़िया तो गिर के वह सिर फट गया, थले डिग गया वा, वो को पैर खलोता नहीं जाता, उन्हें शराब पीती ही। तो बाकी किसी ने कोई हमला नहीं किया, सब कुछ झूठ मारते ने, अं कुछ नहीं किसी के वास्ते किया। नहीं साढ़ा कोई नशे का कुछ नहीं है वा, ਇਹੋ ਕੁਛ ਨਹੀਂ ਹੈਗਾ। ਉਹ ਐਕਚੁਅਲੀ ਆਪਣੇ ਦੋਸਤਾਂ ਦੇ ਵਿੱਚ ਬੈਠਾ ਸੀ ਉੱਥੇ, ਤੇ ਉਹ ਇੱਕ ਅੱਧਾ ਮੁੰਡਾ ਉੱਥੇ ਨਸ਼ਾ ਕਰਨ ਡਿਆ ਸੀ ਤੇ ਉਹਦਾ ਵੀ ਨਾਂ ਵਿੱਚ ਪੈ ਗਿਆ ਤੇ ਉਹਦਾ ਪਰਚਾ ਕੱਢ ਦਿੱਤਾ ਸੀ। ਨਹੀਂ ਇੱਦਾਂ ਦਾ ਕੁਛ ਨਹੀਂ ਹੈਗਾ ਵਾ, ਮੇਰਾ ਬੇਟਾ ਕੋਈ ਨਸ਼ਾ ਨਹੀਂ ਵੇਚਦਾ ਹੈਗਾ। ਨਹੀਂ ਮੇਰਾ ਨਾਮ ਵਿਜੇ ਕੁਮਾਰ ਜੀ। ਸਰ ਮੈਂ ਕੋਈ ਉਦਣ ਕੰਮ ਤੋਂ ਲੇਟ ਆਇਆ, ਉਹ ਟਾਈਮ ਨਾਲ ਆ ਗਿਆ ਘਰੇ, ਸਾਢੇ ਕੁ ਅੱਠ ਵਜੇ ਨਾਲ ਆ ਗਿਆ ਮੈਂ ਘਰੇ। ਅਤੇ ਇਹ ਨਸ਼ਾ ਵੇਚਦੇ ਆ ਸਾਰਾ ਸਾਡੇ ਗਲੀ ਵਾਲੇ, ਇਹ ਨਸ਼ਾ ਵੇਚਦੇ ਆ, ਮੇਰੀ ਘਰਦੀ ਨੂੰ ਫੜਾਉਣ ਆਏ ਸੀ ਵੀ ਇਹ ਰੱਖ ਲਓ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਘਰ ਰੇਡ ਪੈਣ ਵਾਲੀ ਹੈ, ਅਤੇ ਸਾਨੂੰ ਵੀ ਫਸਾਉਣ ਦੇ ਚੱਕਰ ਵਿੱਚ ਮੇਰੀ ਨਾਲ ਦੀ ਨੇ ਨਹੀਂ ਰੱਖਿਆ। ਜਦੋਂ ਮੈਂ ਕੰਮ ਤੋਂ ਘਰ ਆਇਆ ਅਤੇ ਮੈਂ ਆ ਕੇ ਪੁੱਛਿਆ ਇਹਨਾਂ ਨੂੰ ਵੀ ਤੁਸੀਂ ਕਾਹਦੀ ਗੱਲੋਂ ਇਹ ਸਭ ਕੀਤਾ, ਅਤੇ ਇਹਨਾਂ ਨੂੰ ਬਸ ਪੁੱਛ ਕੇ ਮੈਂ ਮਾੜਾ ਇਹਨਾਂ ਘਰ ਦੇ ਅੰਦਰ ਹੀ ਦਾਖਲ ਹੋਇਆ ਵਾਂ। ਇਹਨਾਂ ਨੇ ਮਗਰੋਂ ਚਾਰ ਪੰਜ ਜਣੇ ਮੇਰੇ ਮਗਰ ਪਿੱਛੇ ਲਾ ਕੇ ਮੇਰੇ ਸਿਰ 'ਚ ਇੱਟਾਂ ਮਾਰਨੀਆਂ ਚਾਲੂ ਕਰਤੀਆਂ। ਜਦੋਂ ਇੱਟਾਂ ਮਾਰਨੀਆਂ ਮੈਂ ਸਿਰ ਮੇਰਾ ਸਾੜਾ ਹੀ ਖੂਨ ਨਾਲ ਲੱਤ ਪੱਤ ਹੋ ਕੇ, ਅਤੇ ਜਦੋਂ ਮੈਂ ਡਿੱਗ ਪਿਆ ਫਿਰ ਮੇਰੇ ਘਰਦਿਆਂ ਨੇ ਖੜਿਆ ਮੈਨੂੰ ਚੌਂਕੀ, ਚੌਂਕੀ ਜਾ ਕੇ ਦਰਖਾਸਤ ਲਿਖਾਈ, ਉਸ ਤੋਂ ਬਾਅਦ ਹੋਸਪਿਟਲ ਜਾ ਕੇ ਮੈਨੂੰ ਹੋਸ਼ ਆਈ। ਇਹਦੇ ਵਿੱਚ ਉਦਣ ਦੀ ਅੱਜ 18-19 ਤਰੀਕ ਹੋ ਗਈ ਹੈ, ਹਾਲੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ, SSP DSP ਤੱਕ ਵੀ ਆਪਾਂ ਜਾ ਕੇ ਵੇਖਿਆ। ਮੈਂ ਐਕਸਾਈਜ਼ ਵਾਲਿਆਂ ਨਾਲ ਲੇਬਰ ਦਾ ਕੰਮ ਕਰਦਾ, ਉਹ ਨਸ਼ਾ ਪੱਤਾ ਹੀ ਵੇਚਦੇ ਆ ਜੀ, ਉਹ ਸਾਰਾ ਪਰਿਵਾਰ ਨਸ਼ੇ ਪੱਤੇ ਵਾਲਾ ਹੀ ਜੀ, ਉਹ ਸਮੈਕਾਂ ਹੀ ਵੇਚਦੇ ਆ। ਸਾਡੀ ਇਹੋ ਹੀ ਹੈ ਵੀ ਵੱਧ ਤੋਂ ਵੱਧ ਸਾਡੀ ਸੁਣਵਾਈ ਹੋਏ, ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਏ। ਮੇਰਾ ਨਾਮ ਬਰਜੀਤ। ਬੇਟਾ ਕੀ ਲੱਗਦਾ ਤੁਹਾਡਾ? ਬੇਟਾ ਮੇਰਾ ਵੱਡਾ। ਹਾਂਜੀ ਕੀ ਕਹਿਣਾ? ਇਹ ਕੰਮ ਤੋਂ ਆਇਆ ਜੀ, ਇਹ ਨਸ਼ੇ ਵੇਚਦੇ ਸੀ ਅਤੇ ਸਾਡੇ ਘਰ ਰੱਖਣ ਆਏ ਨੇ, ਅਤੇ ਮੇਰੀ ਨੂੰਹ ਨੇ ਰੱਖਿਆ ਨਹੀਂ, ਇਹਨੇ ਪੁੱਛਿਆ ਹੀ ਆ ਉਹਨਾਂ ਨੂੰ, ਉਲਟ ਇਹਨਾਂ ਨੇ ਜਾਣ ਕੇ ਸਾਰੇ ਟੱਬਰ ਨੇ ਦੇ ਹੱਥੀ ਪੈ ਗਏ, ਇੱਟੇ ਰੋੜੇ ਮਾਰ ਕੇ ਇਹਨੂੰ ਮਾਰ ਮਾਰ ਕੇ ਬੋਸ਼ ਕਰ ਦਿੱਤਾ ਇਹਨਾਂ ਨੇ, ਅਤੇ ਅਸੀਂ ਥਾਣੇ ਗਏ ਹਾਂ, ਥਾਣੇ ਵਾਲੇ ਵੀ ਸਾਡੀ ਕੋਈ ਨਹੀਂ ਸੁਣਾਈ ਕਰਨ ਦੇ ਨੇ, ਜਾਂਦੇ ਹਾਂ ਤਾਂ ਉਲਟ ਸਗੋਂ ਸਾਨੂੰ ਕਹਿੰਦੇ ਨੇ ਉੱਧਰ ਜਾਓ ਉੱਧਰ ਜਾਓ, ਅਤੇ ਇੱਦਾਂ ਸਾਨੂੰ ਘੁਮਾਈ ਫਿਰਨ ਡੇ ਨੇ, ਕੋਈ ਸੁਣਾਈ ਨਹੀਂ ਸਾਡੀ ਕਰਨ ਡੇ ਦੇ। ਅਤੇ ਇਹ ਅਸੀਂ ਚਾਹੁੰਦੇ ਹਾਂ ਵੀ ਨਸ਼ਾ ਖਤਮ ਹੋਣਾ ਚਾਹੀਦਾ, ਅਤੇ ਅੱਗੋਂ ਤੋਂ ਗਾਂਹ ਸਾਡੇ ਬੱਚੇ ਹਨੇਰੇ ਸਵੇਰੇ ਆਉਂਦੇ ਨੇ, ਕੋਈ ਗੱਲਬਾਤ ਮੇਰੇ ਬੱਚਿਆਂ ਨੂੰ ਹੋ ਗਈ ਪਰਿਵਾਰ ਨੂੰ, ਅਤੇ ਮੈਂ ਇਹਨਾਂ ਨੂੰ ਨਹੀਂ ਛੱਡੂੰਗੀ, ਅਤੇ ਸਰਕਾਰ ਵੀ ਇਹ ਕਾਰਵਾਈ ਕਰੇ ਕਿ ਨਸ਼ਾ ਖਤਮ ਹੋਣਾ ਚਾਹੀਦਾ, ਇਹ ਬੱਚਿਆਂ ਦੀ ਜ਼ਿੰਦਗੀ ਗੱਲ ਆਉਂਦੇ ਨੇ। ਫਿਰ ਤੁਹਾਡੇ ਬੱਚੇ ਨੂੰ ਮਾਰਿਆ ਕਿੱਦਾਂ ਦੀ ਕਾਰਵਾਈ ਕਰਦੇ ਹੋ? ਅਸੀਂ ਇਹ ਚਾਹੁੰਦੇ ਹਾਂ ਜੀ, ਵੇਖੋ ਛੋਟੇ ਛੋਟੇ ਦੇ ਬੱਚੇ ਹੀ, ਇੱਕ ਇੱਟ ਹੋਰ ਵੱਧ ਜਾਂਦੀ ਤਾਂ ਬੱਚੇ ਨੇ ਖਤਮ ਹੋ ਜਾਣਾ ਸੀ, ਇਹਦੇ ਪਰਿਵਾਰ ਨੂੰ ਰੋਟੀ ਕਿੰਨੇ ਦੇਣੀ ਸੀ? ਤੁਸੀਂ ਸਿਆਣੇ ਹੋ ਅਤੇ ਬੱਚੇ ਧੱਕੇ ਖਾਂਦੇ ਫਿਰਨੇ, ਅਸੀਂ ਇਹ ਚਾਹੁੰਦੇ ਸਰਕਾਰ ਜੋ ਕਰੇ ਉਹ ਚੰਗਾ ਕਰੇ, ਨਸ਼ਾ ਖਤਮ ਕਰੇ। ਹਾਂਜੀ ਮੇਰਾ ਨਾਂ ਰਾਜ ਰਾਣੀ ਸਰ। ਅਤੇ ਮੈਂ ਉਦਣ ਇਹਨਾਂ ਦੇ ਘਰ ਰੇਡ ਪਈ ਸੀ ਪੁਲਿਸ ਦੀ, ਅਤੇ ਮੇਰੇ ਘਰ ਵੀ ਇਹਨਾਂ ਦਾ ਨਾਮ ਹੈ, ਅਤੇ ਉਹਨੇ ਮੇਰੇ ਘਰ ਲਿਫਾਫਾ ਰੱਖਣ ਆ ਗਏ ਸੀ, ਅਤੇ ਮੈਂ ਲਿਫਾਫਾ ਨਹੀਂ ਰੱਖਿਆ ਅਤੇ ਮੈਂ ਮਨਾ ਕਰਤਾ ਸੀ, ਇਸ ਗੱਲ ਤੋਂ ਇਹਨਾਂ ਨੇ ਮੇਰੇ ਆਦਮੀ ਦੇ ਆ ਕੇ ਦੇ ਹੱਥੀ ਪੈ ਗਏ ਸੀ, ਅਤੇ ਇਹਨਾਂ ਦਾ ਸ਼ੇਕੂ ਜਿਹੜਾ ਇਹਨਾਂ ਦਾ ਮੁੰਡਾ ਜਮਾਨਤੀ ਆਇਆ ਹੋਇਆ ਵਾ, ਤਾਂ ਉਹਨਾਂ ਨੇ ਆ ਕੇ ਅਤੇ ਸਾਰਾ ਇੱਦਾਂ ਇਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ। ਮਾਰਿਆ ਕਿੱਥੇ ਆ ਕੇ? ਇਹਨਾਂ ਨੇ ਘਰ ਦੇ ਅੰਦਰ ਦਾਖਲ ਹੋ ਕੇ। ਕਿੱਥੇ ਸੱਟ ਲੱਗੀ ਉਹਨਾਂ? ਇਹਨਾਂ ਦੇ ਸਿਰ ਦੇ ਵਿੱਚ। ਪੁਲਿਸ ਕੋਲ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਵਧਣ ਦੀ। ਕੀ ਮੰਗ ਹੈ ਤੁਹਾਡੀ? ਮੰਗ ਇਹ ਹੀ ਇਹਨਾਂ ਦਾ ਨਸ਼ਾ ਪੱਤਾ ਖਤਮ ਕੀਤਾ ਜਾਵੇ ਅਤੇ ਇਹਨਾਂ ਸਜ਼ਾ ਦਿੱਤੀ ਜਾਏ, ਅਤੇ ਅਸੀਂ ਉੱਦਾਂ ਦਾ ਮੇਰਾ ਆਦਮੀ ਘਰ ਸੱਟਾਂ ਲੱਗੀਆਂ ਹੋਈਆਂ ਵਾ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਸਰ ਜੀ ਉਹਦੇ 'ਚ ਰਿਜ਼ਲਟ ਆਇਆ ਸੀ ਇੱਕ ਸਾਡੇ ਕੋਲੋਂ ਜੀ, ਵਿਜੇ ਕੁਮਾਰ ਪੁੱਤਰ ਮਹਿੰਦਰਪਾਲ ਵਾਸੀ ਗੌਂਸਪੁਰਾ ਜੀ ਦਾ, ਉਹਦੇ ਰਿਜ਼ਲਟ ਦੇ ਮੁਤਾਬਕ ਜੋ ਮੈਡੀਕਲ ਰਿਪੋਰਟ ਆਈ ਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਿੱਤੀ ਹੈ ਜੀ, ਅਤੇ ਗਾਂਹ ਨੈਕਸਟ ਜਿਹੜੀ ਇਹ ਤਫਤੀਸ਼ ਚੱਲ ਰਹੀ। ਕੀ ਕਾਰਵਾਈ ਕੀਤੀ ਗਈ ਉਹਦੇ ਜੀ? ਜੁਰਮ ਦੇ ਤਹਿਤ 323-148 ਨੇ ਜਿਹਦੇ ਤਹਿਤ ਅਸੀਂ ਰਿਪੋਰਟ ਦਰਜ ਕਰਵਾ ਦਿੱਤੀ ਹੈ। ਹਾਂਜੀ ਨਹੀਂ ਸਰ ਇਹਦੇ 'ਚ ਗ੍ਰਿਫਤਾਰੀ ਨਹੀਂ ਪੈਂਦੀ, ਇਹਦੇ 'ਚ ਮਾਨਯੋਗ ਅਦਾਲਤ ਵਿੱਚ ਜਾਂਦਾ ਜੀ ਕੇਸ, ਉਹਨਾਂ ਵੱਲੋਂ ਜੋ ਸਮਨ ਜਾਰੀ ਹੋਣਗੇ ਉਹਦੇ ਤਹਿਤ ਅਗਲੀ ਕਾਰਵਾਈ ਅਮਲ 'ਚ ਲਿਆਉਂਦੀ ਜਾਵੇਗੀ।